ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਮੈਂ ਬਹੁਤ ਘਟਨਾ ਮਹਿਸੂਸ ਕਰਨਾ ਵੀ ਸਾਡਾ ਬੱਚਾ ਹੈ ਸਾਡੇ ਇਲਾਕੇ ਦਾ, ਪਰ ਚਲੋ ਉਹਨੇ ਮੰਨ ਕੇ ਚਲੋ ਸੁਸਾਈਡ ਕਰ ਲਿਆ, ਉਹਦੀ ਲਾਸ਼ ਤਾਂ ਦਿਓ। ਸੁਖਬੀਰ ਬਾਦਲ ਅੱਜ ਧਰਨੇ ਵਿੱਚ ਆਏ ਸੀ, ਉਹਨਾਂ ਨੇ ਦੁੱਖ ਪ੍ਰਗਟ ਕੀਤਾ ਔਰ SSP ਸਾਹਿਬ ਨੂੰ ਮਿਲੇ ਹੈ, ਕੀ ਤਰਵਾਸਾ ਦਿੱਤਾ ਪਰਿਵਾਰ ਨੂੰ? ਉਹਨਾਂ ਕਿਹਾ ਸੀ ਉੱਥੋਂ ਜਾਂਚ ਹੋਣੀ ਚਾਹੀਦੀ ਹੈ, ਜਾਂਚ ਕਰਾਵਾਂਗੇ, ਜਿੰਨਾ ਵੀ ਸਾਡਾ ਸਹਿਯੋਗ ਹੈ ਤੁਹਾਨੂੰ ਨਾਲ ਨਾਲ ਮੋਢੇ ਦੇ ਮੁੰਡਾ ਜੁੜ ਕੇ ਖੜੇ ਹਾਂ ਜੀ ਪਰਿਵਾਰ ਦੇ ਨਾਲ ਖੜੇ। SSP ਸਾਹਿਬ ਦੇ ਅੰਦਰ ਦਫ਼ਤਰ 'ਚ ਤੁਹਾਨੂੰ ਵੀ ਬੁਲਾਇਆ ਸੀ, ਪਰਿਵਾਰ ਨੂੰ ਸਾਰੇ ਨੂੰ, ਕੀ ਅੰਦਰ ਗੱਲਾਂ ਹੋਈਆਂ ਜੀ? ਅੰਦਰ ਇੱਕ ਤਾਂ ਵੀਡੀਓ ਉਹਨਾਂ ਨੇ ਵਿਖਾਈ ਜੀ, ਪਰ ਥੋੜ੍ਹੀ ਜਿਹੀ ਵਿਖਾਈ ਆ ਵੀ ਮੁੰਡਾ ਸੁਸਾਈਡ ਕਰ ਗਿਆ। ਉਹਨਾਂ ਨੇ ਆਖਿਆ ਜੀ ਮੁੰਡਾ ਸੁਸਾਈਡ ਕਰ ਗਿਆ ਤਾਂ ਇਹਦੀ ਲਾਸ਼ ਦਿਓ ਜੀ, ਲਾਸ਼ ਕਿਉਂ ਨਹੀਂ ਦੇ ਰਹੇ? ਅੱਗੋਂ ਕੋਈ ਜਵਾਬ ਤਾਂ ਹੈ ਨਹੀਂ ਸੀ, ਕਹਿੰਦੇ ਲੱਭ ਰਹੇ ਹਾਂ ਜੀ, ਬਸ ਇੰਨਾ ਕਹਿ ਕੇ ਟਾਲਤਾ, ਵਾਹਵਾ ਤਾੜਿਆ ਉਹਨਾਂ ਨੂੰ ਜੀ। ਹਾਂਜੀ, ਕਿਸ ਤਰ੍ਹਾਂ ਦਾ ਮਾਹੌਲ ਸੀ ਅੰਦਰ? ਮਾਹੌਲ ਤਾਂ ਠੀਕ ਸੀ ਅੰਦਰ, ਨਹੀਂ ਮਤਲਬ ਕਹਿੰਦਾ ਵੀ ਉਹਨਾਂ ਨੇ ਪੂਰਾ ਸਖਤੀ ਨਾਲ, ਹਾਂ ਨਹੀਂ ਪੂਰਾ ਪੂਰਾ ਸਖਤੀਆਂ ਕਿਹਾ ਜੀ ਉਹਨਾਂ ਨੇ, ਪੂਰਾ ਤਾੜਿਆ ਵੀ ਇਹ ਪਰਿਵਾਰ ਮੇਰਾ ਆਪਦਾ ਅਤੇ ਪੂਰਾ ਇਹਨਾਂ ਨੇ ਸਹਿਯੋਗ ਦਿਓ, ਜਿਵੇਂ ਵੀ ਹੁੰਦਾ ਨਾ ਵੀ ਕਰਕੇ ਦਿਓ ਫੈਸਲਾ ਜੀ ਇਹਨਾਂ ਦਾ। ਸੁਖਬੀਰ ਬਾਦਲ ਨੇ ਤੁਹਾਡੇ ਨਾਲ ਕਿਸ ਤਰ੍ਹਾਂ ਦੀ ਗੱਲ ਕੀਤੀ ਔਰ ਕਿਸ ਤਰ੍ਹਾਂ ਦੇ ਜਿਹੜਾ? ਉਹਨੇ ਆਖਿਆ ਵੀ ਮੈਂ ਬਹੁਤ ਘਟਨਾ ਮਹਿਸੂਸ ਕਰਨਾ ਵੀ ਸਾਡਾ ਬੱਚਾ ਹੈ ਸਾਡੇ ਇਲਾਕੇ ਦਾ, ਪਰ ਚਲੋ ਉਹਨੇ ਮੰਨ ਕੇ ਚਲੋ ਸੁਸਾਈਡ ਕਰ ਲਿਆ, ਵੀ ਉਹਦੀ ਲਾਸ਼ ਤਾਂ ਦਿਓ, ਲਾਸ਼ ਜੀ ਗੋਤਾਖੋਰ ਲਾ ਲਏ, ਇਹਨਾਂ ਨੇ ਪਰਿਵਾਰ ਨੂੰ ਨਾਲ ਲੈ ਕੇ ਇਹਨਾਂ ਦੀ ਲਾਸ਼ ਲਵਾਓ। ਕੱਲ੍ਹ ਇੱਕ ਵੱਡਾ ਇਕੱਠ ਕੀਤਾ ਗਿਆ ਸੀ, ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਇੱਕ ਕਿਹਾ ਗਿਆ ਸੀਗਾ ਐਕਸ਼ਨ ਕਮੇਟੀ ਜਿਹੜਾ ਨਵਾਂ ਇੱਕ ਪ੍ਰੋਗਰਾਮ ਜਿਹੜਾ ਦੱਸੇਗੀ ਨਵਾਂ ਕੀ ਹੋਏਗਾ, ਹੁਣ ਕੀ ਅਗਲਾ ਤੁਹਾਡਾ ਸਟੈਪ ਹੋਏਗਾ? ਅਗਲੇ ਤਾਂ 11 ਦੀ ਕਮੇਟੀ ਦਾ ਟਾਈਮ ਰੱਖਿਆ ਸੀ ਵੀ ਕਮੇਟੀ ਦੇ ਆਉਣਗੇ ਅਤੇ ਉਹਨਾਂ ਨਾਲ ਸਲਾਹ ਕਰਾਂਗੇ। ਇੱਕ ਅੱਧੇ ਦਿਨ 'ਚ ਅਸੀਂ ਰੋਡ ਰੋਕਾਂਗੇ ਜੀ, ਹਾਈਵੇ ਰੋਕਾਂਗੇ ਜਾਂ ਰੇਲ ਰੋਕਾਂਗੇ ਜੀ, ਕੋਈ ਨਾ ਕੋਈ ਪ੍ਰਦਰਸ਼ਨ ਵੱਡਾ ਕਰਾਂਗੇ ਇਸ ਤੋਂ ਬਾਅਦ ਹੀ। ਹਾਂਜੀ, ਮਤਲਬ ਜੇ ਇੱਕ ਦੋ ਦਿਨ ਵਿੱਚ ਜੇ ਇੰਨਾ ਫੈਸਲਾ ਹੋਇਆ ਜੀ ਤਾਂ ਵੱਡਾ ਸਟੈਂਡ ਲਵਾਂਗੇ ਜੀ, ਲੋਕ ਸਾਡੇ ਨਾਲ ਖੜੇ ਆ, ਲੋਕਾਂ ਦੇ ਫੋਨ ਵੀ ਆ ਰਹੇ ਆ, ਜੋ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਹਾਂ ਜੀ। ਇਹ ਤੋਂ ਵੱਡਾ ਇਕੱਠ ਕਰਕੇ ਸੜਕਾਂ ਜੋ ਕੱਲ੍ਹ ਵੀ ਅਸੀਂ ਰੋਕਦੇ ਰਹੇ ਲੋਕਾਂ ਨੂੰ ਵੀ ਨਾ ਆਏਗਾ ਜੇ ਕੰਮ ਕਰੋ, ਪਰ ਲੋਕਾਂ ਦੇ ਸੜਕਾਂ ਰੋਕੋ, ਪਰ ਅਸੀਂ ਫਿਰ ਵੀ ਵੀ ਵਿਸ਼ਵਾਸ ਦਵਾਇਆ ਲੋਕਾਂ ਨੂੰ ਵੀ ਇੱਕ ਅੱਧੇ ਦਿਨ ਜੇ ਰੁਕ ਜਾਓ। ਜਿਸ ਤਰ੍ਹਾਂ ਕਿ ਪਹਿਲਾਂ ਇੱਕ SIT ਬਣੀ ਸੀ ਉਹਨੂੰ ਭੰਗ ਕਰਕੇ ਇੱਕ ਨਵੀਂ SIT ਬਣਾਤੀ, IG ਜਿਹੜਾ ਰੇਂਜ ਫਰੀਦਕੋਟ ਰੇਂਜ ਹੈ ਉਹ ਇਸ ਦੀ ਕਮਾਂਡ ਕਰ ਰਹੇ, ਤੁਹਾਨੂੰ ਲੱਗਦਾ ਕਿ ਹੁਣ ਇਹ ਇਨਸਾਫ ਵੱਲ ਮਿਲਣਗੇ ਜਾਂ ਕੋਈ ਜਿਹੜੇ ਮਾਮਲੇ ਦੀ ਜਾਂਚ ਤਹਿ ਤੱਕ ਪਹੁੰਚ ਸਕਦੀ? ਨਹੀਂ ਜੀ, ਕੋਈ ਵਿੱਚ ਸਾਰੇ ਆਪ ਤਾਂ ਹੈਗੇ ਜੀ, ਇੱਕ ਹੀ ਬਦਲਿਆ, ਦੂਜੇ ਸਾਰੇ ਤਾਂ ਆਪ ਹੀ ਆਪ, ਸਾਰੇ ਇਸ ਕੇਸ ਦੇ ਵਿੱਚ ਆਪ ਹੀ ਕਰਨ ਵਾਲੇ, ਆਪ ਹੀ ਕਰਾਉਣ ਵਾਲੇ, ਫਿਰ ਆਪਦਾ ਖੁਲਾਸਾ ਆਪ ਕਿਵੇਂ ਕਰਨਗੇ? ਤੁਸੀਂ ਕੀ ਮੰਗ ਕਰ? ਅਜੇ ਤੱਕ ਬਾਹਰੋਂ ਜਾਂਚ ਹੋਣੀ ਚਾਹੀਦੀ ਹੈ ਜੀ। ਦੇਖੋ ਜੀ, ਧਰਨਾ ਇੱਥੇ ਲਾ ਕੇ ਬੈਠੇ ਹਾਂ, ਸਾਨੂੰ ਤਾਂ ਕੁਛ ਨਹੀਂ ਮਿਲ ਰਿਹਾ, ਸਾਡੀ ਕੋਈ ਪੁੱਛਗਿੱਛ ਨਹੀਂ ਹੋ ਰਹੀ। ਜੇ ਧਰਨਾ ਚੱਕ ਲਿਆ ਫਿਰ ਦੱਸੋ ਕੀ ਹੋਊਗਾ ਜੀ? ਫਿਰ ਤਾਂ ਜਿਹੜਾ ਮਾੜਾ ਮੋਟਾ ਕਾਤਲ ਹੇਠ ਦੋ ਫੜੇ ਉਹ ਵੀ ਛੱਡ ਦੇਣਗੇ ਜੀ। ਧਰਨੇ ਦੇ ਹੁੰਦਿਆਂ ਵੀ ਕੁਛ ਨਹੀਂ ਸਾਨੂੰ ਸਹਿਯੋਗ ਮਿਲ ਰਿਹਾ, ਕੋਈ ਇੱਥੇ ਵੱਡਾ ਤਾਂ ਕੀ ਸਿਪਾਹੀ ਵੀ ਨਹੀਂ ਆ ਕੇ ਸਾਨੂੰ ਪੁੱਛਦਾ ਜੀ। ਦੇਖੋ, ਮੈਂ SSP ਸਾਹਿਬ ਨੂੰ ਬੜਾ ਕਲੀਅਰ ਕਿਹਾ, ਸਾਡੇ ਇਲਾਕੇ ਦਾ ਬੱਚਾ ਸੀ ਜਿਹਨੂੰ ਇੱਥੇ ਪੁਲਿਸ ਕਸਟਡੀ 'ਚ ਮਾਰਿਆ ਗਿਆ। ਅਕਲੇਅਰ ਜਿਹੜੇ ਲੋਕ ਹੈ ਰਿਸਪੋਂਸਿਬਲ, ਦੇ ਹੈਵ ਟੂ ਬੀ ਕੌਟ। ਦੂਜੀ ਗੱਲ, ਜਿਹੜੀ ਲਾਸ਼ ਹੈ ਉਹ ਜਿਹੜੀ ਬੋਡੀ ਬਿਲਕੁਲ ਮਿਲਣੀ ਚਾਹੀਦੀ ਹੈ, ਐਂਡ ਜਿਹੜੀ ਫੈਮਿਲੀ ਨੂੰ ਸਾਰੀ ਸੈਟਿਸਫੈਕਸ਼ਨ ਅਤੇ ਸਾਰੀ ਅਸੀਂ ਦੇਖ ਰਹੇ ਹਾਂ, ਨਹੀਂ ਤਾਂ ਵੀ ਅਪਰੋਚ ਦਾ ਹਾਈ ਕੋਰਟ ਫੋਰ ਆਪਣੀ ਫੋਰ ਅ ਨਿਊ ਇਨਵੈਸਟੀਗੇਸ਼ਨ। ਫਰੀਦਕੋਟ ਦੇ ਨਾਲ ਨਾਲ ਪੰਜਾਬ ਦੇ ਵਿੱਚ ਹੋਰ ਘਟਨਾ ਵਾਪਰ ਰਹੀਆਂ, ਉਹਦੇ ਬਾਰੇ ਕੀ ਕਹਿਣਾ? ਸੀ ਸਰਕਾਰੀ ਹੈ ਨਹੀਂ ਇੱਥੇ ਮੁੱਖ ਮੰਤਰੀ, ਜਿੱਥੇ ਮੁੱਖ ਮੰਤਰੀ ਨਾ ਹੋਏ, ਜਿਹਨੂੰ ਪਤਾ ਹੀ ਨਾ ਹੋਏ, ਜਾਂ ਲੋਅ ਐਂਡ ਆਰਡਰ ਦੀ ਮੀਟਿੰਗ ਨਾ ਕਰੇ, ਕਿਸੇ ਨੂੰ ਮਿਲੇ ਨਾ ਕਰੇ ਨਾ, ਉੱਥੇ ਹੋਊਗਾ ਕੀ? ਇਹ ਤੋਂ ਮਾੜਾ ਮੁੱਖ ਮੰਤਰੀ। ਹਾਂ, ਉੱਥੇ ਜਿਵੇਂ ਫਰੰਟਮੈਨ ਵਾਂਗੂ ਕਰੀ ਜਾਂਦਾ ਜੀ, ਆ ਸਾਰਾ ਕੁਛ ਫਰੌਡ ਕੀਤਾ ਇਹਨਾਂ ਨੇ ਜੀ, ਆ ਜਿੰਨਾ ਕੀਤਾ ਸਾਰਾ ਪੋਲੀਟੀਕਲ ਡਰਾਮਾ ਖੇਡੀ ਜਾਂਦੇ ਆ ਜੀ। ਤੇ ਮੈਂ ਤਾਂ ਕਹਿੰਦਾ ਜੇ ਹਿੰਮਤ ਫੜ ਕੇ ਅੰਦਰ ਕਰਨ ਸਰ, ਇੱਕ ਅੱਜ ਮੰਤਰੀ ਮੰਡਲ ਦੀ ਸੋਚ ਕੀ ਜਾਣੀ ਹੈ, ਕੀ ਲੱਗਦਾ ਕੌਣ ਬਣੂਗਾ ਮੰਤਰੀ? ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼।